ਬਿਲੋ ਸੋ ਫਾਈਨ ਬਿਲੋ ਮੇਰੇ ਰਾਈਮ ਬਿਲੋ ਡੱਬ ਨਾਲ ਝੂਲਦਾ ਨਾਈਨ ਬਿਲੋ ਸਮ ਟਾਈਮ ਬਿਲੋ ਲੱਗੇ ਵਾਈਨ ਬਿਲੋ ਫਿਰ ਮਗੀ ਦਾ ਪੂਰਾ ਤੇ ਅੱਖਾਂ ਸ਼ਾਈਨ ਬਿਲੋ ਮੈਂ ਕਰਾਂ ਦਿਲ ਵਧੀਆ ਏ ਨਾ ਹਵਾ ਖੋਰੀਆਂ ਬਸ ਕਦੇ ਕਦੇ ਆਉਂਦਾ ਚੰਗਾ ਟਾਈਮ ਬਿਲੋ ਇੱਕ ਗੀਤਾਂ ਦਾ ਨਸ਼ਾ ਦੂਜਾ ਦੀਪਾਂ ਦਾ ਕੁੜੇ ਬਾਕੀ ਸਾਰੇ ਮੜ ਕੰਮਾਂ ਤੋਂ ਰਜ਼ਾਈਨ ਬਿਲੋ ਨਾ ਕਦੇ ਲੱਖ ਦੁੱਖ ਦੇ ਨਹੀਂ ਪਾਸ ਦੁਖੇ ਮੈਂ ਐਸਾ ਜ਼ਿੰਦਗੀ ਨੂੰ ਕਰ ਲਿਆ